ਕ੍ਰਿਕਟ ਥੋੜਾ ਕਾਲੀ ਟਾਈਮ ਦਾ ਸੀਗਾ ਦੋ ਦਿਨ ਕੁੜੀਆਂ ਦੀ ਪੰਜ ਕੇ ਆਣੇ ਸੀ ਸੱਤ ਕੇ ਆਣੇ ਦੀ ਕਲਾਸ ਹੁੰਦੀ ਸੀ ਵੈਸੇ ਕੀ ਵੀ ਕੈਪੈਸਿਟੀ ਸੀਗੀ ਹੁੰਦੇ ਨਹੀਂ ਸੀ ਜਿਆਦਾ ਬੰਦੇ ਹੋਏ ਸੀ ਤਾਂ ਜਿਹੜੇ ਸਾਨੂੰ ਇੱਕ ਪਲੇ ਕਰਾਇਆ ਗਿਆ ਉਹਦਾ ਨਾਮ ਸੀ ਵਾਰਿਸ ਵਾਰਿਸ ਦੇ ਵਿੱਚ ਪਹਿਲਾਂ ਇਹਨਾਂ ਨੇ ਦੇਖਿਆ ਮਾਰਸ਼ਲ ਆਰਟ ਵਗੈਰਾ ਸਾਨੂੰ ਕਰਾਇਆ ਜੀ ਉਹਦੇ ਵਿੱਚ ਮੁਗਲਾਂ ਦੀ ਸਿੱਖਾਂ ਦੇ ਨਾਲ ਲੜਾਈ ਸੀਗੀ ਤੇ ਜਿਹੜਾ ਮੁਗਲ ਬਣਿਆ ਸਾਡਾ ਮਿੱਤਰ ਨੌਂ ਦੱਸ ਹੀ ਦਿੰਦਾ ਜੀ ਉਹਦਾ ਨਾਮ ਅੱਜ ਕੱਲ੍ਹ ਦਾ ਬਹੁਤ ਵੱਡਾ ਡਾਇਰੈਕਟਰ ਪਰ ਨਾਂ ਨਹੀਂ ਲੈਣਾ ਸਾਰੇ ਕਿਤੇ ਬਦਨਾਮ ਨਾ ਹੋ ਜਾਵੇ ਵੀਰ ਮੇਰਾ ਉਹਦੇ ਐਂਕਲ ਲੱਗੇ ਹੋਏ ਸੀਗੇ ਜੀ ਤੇ ਉਦੋਂ ਪਹਿਲਾਂ ਮਾਰਸ਼ਲ ਆਰਟ ਕਰਦੇ ਕਰਦੇ ਜੀ ਹਰ ਰੋਜ਼ ਅੱਗ ਕੱਢਦੇ ਕਰਕੇ ਕਿਰਪਾਨ ਚਲਾਉਂਦੇ ਜਦੋਂ ਹਰ ਰੋਜ਼ ਮੈਸਲ ਕਰਦੇ ਸੀ ਨਾ ਐ ਧਾਰ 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 ਚੱਲੇਗਾ ਮੈਨੂੰ ਪੂਰਾ ਹੁਣ ਮੇਨ ਪਰਫਾਰਮੈਂਸ ਦਾ ਦਿਨ ਆ ਗਿਆ ਜਿੱਦਣ ਪਰਫਾਰਮੈਂਸ ਦਾ ਦਿਨ ਆਇਆ ਉਹ ਮੁਗਲ ਬਣਿਆ ਸੀ ਬਾਕੀ ਸਾਰੇ ਸਿੰਘ ਬਣੇ ਸੀ ਸਿੰਘਾਂ ਨੇ ਜਿੱਤਣਾ ਸੀਗਾ ਜੀ ਸਟੇਜ ਛੋਟੀ ਪਰਲੇ ਪਾਸੇ ਸਾਡੇ ਜਿਹੜੀ ਯੂਨੀਵਰਸਿਟੀ ਦਾ ਥੀਏਟਰ ਡਿਪਾਰਟਮੈਂਟ ਕੋਲੇ ਹੈਗੀ ਉੱਥੇ ਚਲੋ ਸਾਰੇ ਛੱਡ ਤੇ ਜੀ ਲੜਾਈ ਵਾਲਾ ਸੀਨ ਆ ਗਿਆ ਜੀ ਉੱਧਰ ਹੁਣ ਐਨਕਾਂ ਰੋਲ ਆਊ ਮੁਗਲ ਐਨਕਾਂ ਲਾ ਕੇ ਆਉਣਾ ਸੀਗਾ ਜਦੋਂ ਮੁਗਲ ਵਾਲੀ ਵਰਦੀ ਜੀ ਪਾਈ ਐਨਕਾਂ ਲਾਹੀਆਂ ਸਾਹਮਣੇ ਲਾਈਟਾਂ ਪੈਣ ਤੇ 5 ਮਿੰਟ ਚ ਹਿੱਲ ਗਿਆ ਝੋਲਾ ਝੋਲਾ ਜਦੋਂ ਲੱਗ ਗਿਆ ਕਿਸੇ ਜੀ ਬਸ ਫਿਰ ਜੋ ਮੁਗਲ ਨੇ ਕਿਰਪਾਨ ਘੁਮਾਈ ਸੀ ਨਾ ਤਾਂ ਮੁਗਲ ਛੱਡਿਆ ਕੋਈ ਤੇ ਸਿੰਘ ਸਾਡੇ ਸਾਰੇ ਪੂਜੇ ਦੇ ਘੇਰੇ ਸੀ ਫਿਰ ਜਾ ਕੇ ਪਿੱਛੋਂ ਦੀ ਚੱਪਾ ਪਾਇਆ ਕਹਿੰਦਾ ਹਾਰ ਲੈ ਤੁਸੀਂ ਹਾਰ ਲੈ ਆ ਜਾ ਸਾਈਡ ਤੇ ਆ ਜਾ ਕਹਿੰਦਾ ਮੈਨੂੰ ਦੱਸਦਾ ਕੋਈ ਲੱਪਾ ਪੈ ਜੂ ਤੇ ਉਦੋਂ ਮੁੜ ਕੇ ਉਸ ਬੰਦੇ ਨੇ ਕੰਟੈਕਟ ਲੈਂਸ ਲਵਾ ਲਏ ਕਹਿੰਦਾ ਇਕੱਠੇ ਹੋ ਕੇ ਜੀ ਚਲੋ ਸਾਰੇ ਕਹਿੰਦੇ ਉਹਨਾਂ ਵੇਲੇ 3000 ਦੇ ਆਉਂਦੇ ਸੀ ਤੇ ਉਹ ਜਿਹੜਾ ਲੀਕੁਡ ਜਾਂਦਾ ਉਹ ਖਤਮ ਹੋ ਜਾਂਦਾ ਸੀ ਉਹਦਾ ਤੇ ਲਾਉਂਦਾ ਵੀ ਅਸੀਂ ਜਦੋਂ ਲਾਉਂਦਾ ਨਾ ਸਵੇਰੇ ਪਾਣੀ ਪੂਣ ਚ ਰੱਖਦਾ ਪਾਣੀ ਵਾਲੇ ਗਲਾਸਾਂ ਚ ਰੱਖ ਦਿੰਦਾ ਰਾਤ ਨੂੰ ਕਰਕੇ ਖੱਬਾ ਸੱਜਾ ਐਂ ਕਰਕੇ ਰੱਖ ਕੇ ਚਲੋ ਜੀ ਕਈ ਸਵੇਰੇ ਜਿਹੜਾ ਦੁੱਧ ਚਾਹ ਜੇ ਪਾਉਂਦੇ ਉਹ ਲੈ ਜਾਂਦੇ ਸੀ ਉਹਨੂੰ ਸਨੈਕ ਕਰਕੇ ਇੱਕ ਦਿਨ ਸਾਰੇ ਭਾਂਡੇ ਦੇ ਉੱਤੇ ਉੱਥੋਂ ਲੱਭਿਆ ਉਹ ਤੋਂ ਜਾ ਕੇ ਫਿਰ ਵਾਲੇ ਅੱਖ ਠੀ ਹੋ ਗਈ ਉਹਦਾ ਲਾਉਂਦਾ ਵੀ ਟਾਈਮ ਲੈ ਸੀ ਲਾਉਂਦਾ ਮੈਂ ਕਿਹਾ ਲਾਉਂਦਾ ਖਾਂਦਾ ਇਹਨੂੰ ਉਹ ਇੱਕ ਦਿਨ ਲੈਂਸ ਹੋ ਗਿਆ ਜੀ ਉਹਦਾ ਬੰਦੇ ਦਾ ਕਹਿੰਦਾ ਬੜਾ ਨੁਕਸਾਨ ਹੋ ਗਿਆ ਯਾਰ ਇੱਕ ਲੈਂਸ ਹੋ ਗਿਆ ਕਹਿੰਦਾ ਲੱਭਦਾ ਨਹੀਂ ਤੇ ਨਵੇਂ ਲੈਣੇ ਪੈਣੇ ਆ ਚਲੋ ਕਹਿੰਦੇ ਸਾਰੇ ਨਵੇਂ ਲੈਣੇ ਜਿੰਨਾ ਵੀ ਹੈਗਾ ਇੱਕ ਦੋ ਦਿਨ ਉਹਨੇ ਐਂ ਕੱਟੇ ਦੋ ਤਿੰਨ ਦਿਨ ਲੰਘੇ ਇਸ ਗੱਲ ਨੂੰ ਹੁਣ ਨਵੇਂ ਲੈਂਸ ਲੈ ਲਏ ਜੀ ਆਪਣੇ ਨੀਲਾ ਭਵਨ ਤੋਂ ਨਵੇਂ ਲੈਂਸ ਲੈ ਕੇ ਵਾਪਸ ਆਇਆ ਜੀ ਅਜੇ ਲਾਉਣ ਉੱਥੇ ਇਹਨੇ ਲਿਕੁਡ ਜਿਹਾ ਪਾ ਕੇ ਐਂ ਲੱਗਿਆ ਲਾਉਣ ਜਦੋਂ ਆਇਆ ਕਰਕੇ ਉਹ ਵੀ ਲੱਭਿਆ ਉਹ ਵੀ ਲੱਭਿਆ ਉਹ ਵੀ ਲੱਭਿਆ ਵਿੱਚ ਹੀ ਸੀ ਜਿਹੜੇ ਉਹ ਵੀ ਆਪਕੋ ਤਾਂ ਉਹ ਬੈਠੇ ਹੋ ਗਏ ਉਹ ਵੀ ਲੱਭ ਗਿਆ ਉਹ ਤੇ ਇੱਕ ਸਾਡੇ ਹੋਰ ਸੀ ਸੀ 4-5 ਜਣੇ ਜੀ ਜਿਹੜਾ ਨੌਨ ਟੀਚਿੰਗ ਸਟਾਫ ਸੀਗਾ ਕ੍ਰਿਕਟ ਦੀ ਟੀਮ ਵੀ ਸੀ ਸਾਰਾ ਕੁਝ ਆਪ ਹੀ ਭਰ ਫੋੜ ਦਿੰਦੇ ਹੁੰਦੇ ਸੀ ਚਲੋ ਜੀ ਇਹਨਾਂ ਤੋਂ ਜਿੱਤੀ ਜੁੱਤੀ ਆਉਂਦੇ ਸਾਡੇ ਕੋਲ ਕੋਈ ਬੈਟ ਬੂਟ ਕੁਛ ਨਹੀਂ ਹੁੰਦਾ ਸੀਗਾ ਜੀ ਬਰਾੜ ਸਾਹਿਬ ਦੀ ਗੱਲ ਕਰਦਾ ਜੀ ਤੇ ਉਹ ਨਾ ਤਾਂ ਨਾ ਬੋਲਰ ਨਾ ਕੁਛ ਬਾਕੀ 4 ਜਣੇ ਸੀ ਸਾਰਾ ਕੁਝ ਜਿਹੜਾ ਸੀ ਖੇਡਦੇ ਜਿੱਤ ਫੇਰ ਵੀ ਜਾਂਦੇ ਹੁੰਦੇ ਸੀ ਹੁਣ ਮੈਂ ਗੱਲ ਸੁਣਾਵਾਂ ਜੀ ਉਹਨੂੰ ਲਾਤਾ ਉਹਨੂੰ ਚਲੋ ਜਿਵੇਂ ਸਾਡੀ ਬੋਲਿੰਗ ਆ ਗਈ ਬੋਲਿੰਗ ਵਾਲੀ ਸਾਈਡ ਤੋਂ ਆਏ ਤਾਂ ਪਹਿਲਾ ਬੋਲਰ ਸਾਡਾ ਬਾਲ ਕਰਾਉਣ ਲੱਗਿਆ ਉਹਨੇ ਦੇਖਿਆ ਆਪਣੇ ਮੁਤਾਬਕ ਫੀਲਡ ਜੀ ਉਹਨੂੰ ਕਹਿੰਦਾ ਇੱਧਰ ਨੂੰ ਐ ਕਰਦਾ ਸੀਗਾ ਥੋੜ੍ਹਾ ਜਿਹਾ ਵਾਲਾ ਕੰਮ ਸੀ ਹੁਣ ਦੂਜਾ ਬੋਲਰ ਆਇਆ ਦੂਜੇ ਨੇ ਫਿਰ ਹੁਣ ਇੱਕ ਦੇ ਬਾਲ ਕਰਾਈ ਉਧਰੋਂ ਚੌਕਾ ਵੱਜਿਆ ਉਹਦੇ ਕਿਨੇ ਵੀ ਜਾਂਦਾ ਜਾਂਦੀਆਂ ਕਹਿੰਦਾ ਯਾਰ ਰੋਕਿਆ ਕਰੋ ਵੀਰੇ ਰੋਕ ਲਿਆ ਕਰੋ ਐਂ ਕਰਕੇ ਬਾਲ ਲਾ ਗਈ ਤੇ ਤੀਜਾ ਬਾਲ ਆਇਆ ਤੀਜੇ ਵਾਰੀ ਫਿਰ ਉਹਨੂੰ ਬੁਲਾ ਲਿਆ ਇੱਧਰ ਨੂੰ ਇੱਧਰ ਨੂੰ ਆਇਆ ਕਹਿੰਦਾ ਮੈਂ ਨੀ ਖੇਡਦਾ ਜੀ ਭਾਜੋ ਵਾਰਿਸ ਪਲੇ ਚੱਲਦਾ ਸੀਗਾ ਜੀ ਤੇ ਉਹਦੇ ਚ ਸਾਨੂੰ ਕਮੀ ਸੀਗੀ ਸਿੰਘਾਂ ਦੀ ਆਲਦੇ ਨੂੰ ਸਾਰਿਆਂ ਨੂੰ ਫੜ ਕੇ ਉਹਨਾਂ ਦੀ ਬੇਨਤੀ ਕੀਤੀ ਤੁਸੀਂ ਵੀ ਚਲੋ ਸਿੰਘ ਬਣ ਜਾਓ ਜੀ ਸਿੰਘ ਸਾਜੋ ਨਹੀਂ ਸਿੰਘ ਬਣੇ ਜੀ ਤੇ ਮੁਗਲਾਂ ਨੇ ਸਾਡਾ ਇੱਕ ਸਿੰਘ ਸ਼ਹੀਦ ਕਰਤਾ ਤੇ ਲੈ ਕੇ ਆ ਕੇ ਪੂਰਾ ਸੈਂਸਟਿਵ ਚੱਲ ਰਿਹਾ ਸੀਨ ਪੂਰਾ ਜੀ ਜਕਾਰੇ ਛੱਡੇ ਜਾ ਰਹੇ ਨੇ ਆਡੀਅੰਸ ਦੇ ਵਿੱਚੋਂ ਉਹ ਸਿੰਘ ਸਾਹਿਬ ਅਸੀਂ ਜਿਹੜੇ ਡਰਾਈਵਰ ਸੀਗੇ ਉਹ ਇੱਥੇ ਪੱਟ ਦੇ ਉੱਤੇ ਪਾਏ ਹੋਏ ਤੇ ਭਾਸ਼ਣ ਚੱਲ ਰਿਹਾ ਮੁਗਲਾਂ ਤੋਂ ਬਦਲਾ ਲਿਆ ਜਾਏਗਾ ਲੱਖਾਂ ਸਾਹਿਬ ਲੱਗੇ ਹੋਏ ਨੇ ਆਪਣੇ ਹਨਾ ਪੂਰਾ ਡਾਂਸ ਲੈ ਜਾ ਕੇ ਵੱਡੀਆਂ ਵੱਡੀਆਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ ਜੀ ਤੇ ਪੂਰੇ ਰਾਊਂਡ ਤੇ ਖੜੇ ਹੋਏ ਹੋਏ ਹੁਣ ਜਦੋਂ ਐਂਡ ਦੇ ਵਿੱਚ ਕਹਿੰਦੇ ਆਪਾਂ ਬਦਲਾ ਲਵਾਂਗੇ ਮੁਗਲਾਂ ਤੋਂ ਸੋ ਛੱਡੋ ਜਕਾਰੇ ਬੋਲੇ ਸੋਨਿਹਾਲ ਥੰਡਾ ਜਿਹੜਾ ਆਪਣਾ ਸ਼ਹੀਦ ਹੋਇਆ ਸੀ ਉੱਠ ਕੇ ਕਹਿੰਦਾ ਬੈਠ
ਬਰਿੰਦਰ ਸਿੰਘ ਜੀ ਤੇ ਲੋਕ ਆਪਣੇ ਫਨ ਦਾ ਮਜ਼ਾਰਾ ਕਰਕੇ ਗਏ ਨੇ ਔਰ ਪੰਜਾਬੀ ਮਾਂ ਬੋਲੀ ਦੇ ਪ੍ਰਸਿੱਧ ਫਨਕਾਰ ਸਾਡੇ ਗੀਤਾ ਜੈ